सेवा नहीं करूंगा फिर इतना तो कोई कल नू कोई होर उठ के बोलूगा जो कोई पोस्टा पाऊ फिर तो मैं सेवा नहीं करता उन्होंने जवाब देने से दिमाग इन्ना क ज़्यादा रहा तो असी जरा इतने पहुँच नहीं सके तो अज असी पहुँचे पर अज साढ़े इतने पहुँचने तो पहला ही जी माता जी की जी डैथ हो चुकी है हमने जी फोरचूनर गड्डी ला ली इन्ह समाज सेवियों को महंगिया महंगिया गड्डिया कितों आ रही ने सम जोड़ा सेवा का पैसे न महंगी महंगी गड्डिया लै रहे भाजी कुछ भी कह तो पहला पहला सोच लिया करो जो इनकुआरी करा लिया करो भाजी ने गड्डी ली है जिन्होंने तुम देख रहे हो ये साडा भरा वा सचिन भाजी उन्होंने गड्डी ली सी तो गड्डी का तुम नंबर देख लो 6667 यही जोड़ा नंबर आ जिहड़ा तुसीं वीडियो दे विच तुसीं देखिया कि जिहदे विच गड्डी दे विच मैं उतर रहा जां पनीर देन दा जिहड़ा जिम्मेवार आ मैं उन्होंने मैनूं दस्से तां सही कोई एवें हवा दे विच ही संगत बोली जांदी आ इदां उदां इदां पर इदां ना करो इहदे विच नुकसान मेरा कुछ नहीं होना मैनूं तां परमात्मा ने ड्यूटी बख्शी आ रोटी बख्शी आ मैं तां फिर चुप करके घर बह के अपनी ड्यूटी करूँगा तो घर बह जाओ मैनूं की लोड़ पई आ कि मैं अपने घरों 200-300 किलोमीटर दूर आवां लाहौर जिलों के आन के सेवा करा 1000 रुपया लिखा पाया 18 तो लैके 20 18 के सेवा स्टार्ट की 18 तो लैके 20 तक का रुपये का हिसाब था मेरे को 2 फाइलां लगिया ने 2 मेरे को डायरिया वा जरा हिसाब होवे कि असी जिहड़ा घरां दे विच बह जाइए सेवा बंद कर दिए तो नुकसान जिहड़ा सानू कुछ नहीं तो फिर सेवा करी जानी है नुकसान किन्ना उन्हां ने इदां दे लोड़वंद परिवारां नूं हो जाणा कोई ना कोई कोई ना तू फिर करना कर पा दे पा दे मैनू पा के सारा कुछ कर दे तेन घर बना के दिए जा बाबे ने लिया बुला के जल्दी वाहिगुरु जी का खालसा श्री वाहिगुरु जी की फतेह गुरु प्यारी सतसंग जी काफी दिनों तो जो विवाद जिहड़ा छिड़िया होया काफी पोस्टां जिहड़ियां खिलाफ पै रही तुसी देख ही रहे हो बड़ा माड़ा चंगा बोलिया जा रहा वा तो उदे चलते काफ़ी वीर बाहरों भी तो इधरों भी काफ़ी वीर फोन कॉल्स आ रही सगिया कि भाजी तुम जरा इन्हों जवाब क्यों नहीं दे रहे तुसी क्यों नहीं बोल रहे इन्हों के खिलाफ तो मैं संगत जी थानू सारे दस देना चाहना कि बाणी की एक पंक्ति आ जे को निंद करे हर जन की अपना गुण ना गवावे मैं क्यों उन्होंने स्पष्टीकरण देव इदा तो मैं सेवा नहीं करूँगा फिर इदा तो कोई कल कोई होर उठ के बोलूगा जो कोई पोस्टा पाऊ फिर तो मैं सेवा नहीं करता उन्होंने जवाब देने तो रहूँ अगर बेनती करना चाहना हाथ जोड़ के सानू इन्हों कमां दे विच नाल जाओ मैं तुम्हें दस देना चाहना कि इतने बापू जी जिन्होंने तुम देख रहे हो इन्ह की घरवाली सी जिला फरीदकोट के नरक भरी जिंदगी कट रही थी रोड के उत्ते इन्हों कोई छत नहीं सी झुग्गी बना के रह रहे थे आ बच्चे देख सकते हो तुसी निके निके जिहड़े इत्थे बेचारे रह रहे ते मंजे इन्हां कोले सो इन्हों की जिहड़ी वीडियो मेरे को 4 दिन पहला साडे कोले पहुंची सी इन्हां बारे जिहड़ा दस्या गया सी सानू कि इदां कोई परिवार सड़क के उत्ते जिहड़ी नरक भरी जिंदगी कट रहा वा पर तुहाडे उन्हां विवादां करके साडा जिहड़ा दिमाग इन्ना क ज़्यादा रहा तो असी जरा इतने पहुँच नहीं सके तो अज असी पहुँचे पर अज साढ़े इतने पहुँचने तो पहला ही जी माता जी की जी डैथ हो चुकी है इस दुनिया के नहीं रहे तो यदा जोड़ा मेन कारण आ जे साढ़े हेटर ने वो ने जोड़ा सानू माड़ा चंगा बोलते हैं जो कोई किसी को कोई माड़ा चंगा बोलता फिर अंदरों दिल रोंदा कि असी दिन रात एक की हुई है इधर भजदे हैं कभी उधर भजदे हैं पर फिर भी सानू जो माड़ा चंगा बोलिया जाता उदो बंदे का दिल टुट जाता फिर बंदे की सेवा करने दिल नहीं करता 3 दिन हो गए से मैं घर के मैं बैठा सी कितने मैं बाहर नहीं सी निकलता पर जो अज बापू वीडियो मैं देखी फिर मैं पता लग्या कि परमात्मा ने वाहिगुरु ने सानू साडे अंदर गुण दिता वा सानू जिहड़ी ये सेवा करन दा बल बख्शिया वा हिम्मत बख्शी आ साडी ड्यूटी लाई आ
ਇਹ ਗੱਲ ਸੋਚ ਕੇ ਮੈਂ ਅੱਜ ਇੱਥੇ ਮਾਤਾ ਜੀ ਦਾ ਘਰ ਬਣਾਉਣ ਲਈ ਦੁਬਾਰਾ ਆਇਆ ਸੀ, ਪਰ ਜਦੋਂ ਮੈਂ ਇੱਥੇ ਆਣ ਕੇ ਮੈਨੂੰ ਪਤਾ ਲੱਗਿਆ ਮਾਤਾ ਜੀ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ। ਸੋ ਬੜਾ ਦੁੱਖ ਲੱਗਿਆ, ਬੜੀ ਤਕਲੀਫ ਹੋਈ ਆ। ਅਤੇ ਚਲੋ ਅਸੀਂ ਹੁਣ ਇਸ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਨੂੰ ਬਹੁਤ ਜਲਦੀ, ਸਰਪੰਚ ਸਾਹਿਬ ਨੇ ਵੀ ਗੱਲ ਹੋ ਗਈ ਆ, ਬਹੁਤ ਜਲਦੀ ਜਿਹੜਾ ਇਹਨਾਂ ਨੂੰ ਅਸੀਂ ਘਰ ਇੱਕ ਘਰ ਬਣਾ ਕੇ ਦੇ ਦਾਂਗੇ, ਜਿੱਥੇ ਬਾਪੂ ਜੀ ਅਤੇ ਇਹਨਾਂ ਦੇ ਬੱਚੇ ਜਿਹੜੇ ਸੁਸੱਜੇ ਢੰਗ ਦੇ ਨਾਲ ਜਿਹੜੀ ਆਪਣੀ ਰਹਿੰਦੀ ਜ਼ਿੰਦਗੀ ਆ ਉੱਥੇ ਜੀ ਸਕਣ। ਬਾਕੀ ਇੱਥੇ ਇੱਕ ਜਿਹੜਾ ਵਿਵਾਦ, ਜਿਹੜਾ ਮੁੱਦਾ ਇੱਕ ਹੋਰ ਬਹੁਤ ਜ਼ਿਆਦਾ ਛਿੜਿਆ ਹੋਇਆ ਕਿ ਗੋਲਡੀ ਭਾਅ ਜੀ ਹੁਣਾਂ ਨੇ ਜਿਹੜੀ ਫੋਰਚੂਨਰ ਗੱਡੀ ਲੈ ਲਈ, ਇਹਨਾਂ ਸਮਾਜ ਸੇਵੀਆਂ ਕੋਲ ਮਹਿੰਗੀਆਂ ਮਹਿੰਗੀਆਂ ਗੱਡੀਆਂ ਕਿੱਥੋਂ ਆ ਰਹੀਆਂ ਨੇ, ਜਿਹੜਾ ਸੇਵਾ ਦਾ ਪੈਸੇ ਨਾਲ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਰਹੇ ਭਾਅ ਜੀ, ਕੁਛ ਵੀ ਕਹਿਣ ਤੋਂ ਪਹਿਲਾਂ ਸੋਚ ਲਿਆ ਕਰੋ, ਜਾਂ ਉਹਦੀ ਇਨਕੁਆਇਰੀ ਕਰਾ ਲਿਆ ਕਰੋ ਕਿ ਬਾਕੀ ਇਹ ਗੱਲ ਸੱਚ ਆ ਕਿ ਜਾਂ ਇਹ ਲੋਕ ਹਵਾ ਦੇ ਵਿੱਚ ਗੱਲਾਂ ਕਰੀ ਜਾਂਦੇ। ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਿਦ ਪਰੂਫ ਕਿ ਆਹ ਭਾਅ ਜੀ ਨੇ ਗੱਡੀ ਲਈ ਆ ਜਿਹਨੂੰ ਤੁਸੀਂ ਦੇਖ ਰਹੇ ਹੋ, ਇਹ ਸਾਡਾ ਭਰਾ ਵਾ ਸਚਿਨ ਭਾਅ ਜੀ, ਉਹਨਾਂ ਨੇ ਗੱਡੀ ਲਈ ਸੀ ਅਤੇ ਗੱਡੀ ਦਾ ਤੁਸੀਂ ਨੰਬਰ ਦੇਖ ਲਓ 66। ਅਤੇ ਇਹੀ ਜਿਹੜਾ ਨੰਬਰ ਆ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਜਿਹਦੇ ਵਿੱਚੋਂ ਗੱਡੀ ਦੇ ਵਿੱਚੋਂ ਮੈਂ ਉਤਰ ਰਿਹਾ ਜਾਂ ਪਨੀਤ ਭਾਅ ਜੀ ਉਤਰ ਰਿਹਾ, ਇਹ ਗੱਡੀ ਜਿਹੜੀ ਆ ਸਚਿਨ ਭਾਅ ਜੀ ਦੀ ਹੈ, ਇਹ ਬੱਚਿਆਂ ਦੇ ਨਾਲ ਤੁਸੀਂ ਦੇਖ ਲਓ, ਇਹਨਾਂ ਨੇ ਗੱਡੀ ਨਵੀਂ ਲਈ ਆ। ਸਾਨੂੰ ਇਦਾਂ ਦੇ ਮਸਲਿਆਂ ਦੇ ਵਿੱਚ ਵੀਰ ਬਣ ਕੇ ਨਾ ਉਲਝਾਓ, ਇਹ ਨਾ ਹੋਵੇ ਕਿ ਅਸੀਂ ਜਿਹੜਾ ਘਰਾਂ ਦੇ ਵਿੱਚ ਬਹਿ ਜਾਈਏ ਸੇਵਾ ਬੰਦ ਕਰ ਦਈਏ ਅਤੇ ਨੁਕਸਾਨ ਜਿਹੜਾ ਸਾਨੂੰ ਕੁਛ ਨਹੀਂ ਤਾਂ ਫਿਰ ਸੇਵਾ ਕਰੀ ਜਾਣੀ ਹੈ, ਨੁਕਸਾਨ ਕਿੰਨਾ ਉਹਨਾਂ ਨੇ ਇੱਦਾਂ ਦੇ ਲੋੜਵੰਦ ਪਰਿਵਾਰਾਂ ਨੂੰ ਹੋ ਜਾਣਾ। ਸੋ ਪਲੀਜ਼ ਸਾਨੂੰ ਜੇ ਅਸੀਂ ਲੱਗੇ ਹਾਂ ਸਾਨੂੰ ਸੇਵਾ ਕਰ ਲੈਂਦੇ ਹੋ, ਬਾਕੀ ਜੇ ਕਿਸੇ ਨੇ ਜਿਹੜੀ ਗੱਲ ਕਹਿੰਦੀ ਹੈ ਹਿਸਾਬ ਕਿਤਾਬ ਦੀ, ਤੁਸੀਂ ਜਿੱਥੇ ਕਹੋਗੇ ਜਦੋਂ ਕਹੋਗੇ ਜਿਹੜੇ ਟਾਈਮ ਕਹੋਗੇ ਮੈਨੂੰ, ਮੈਂ ਉੱਥੇ ਪਹੁੰਚਣ ਲਈ ਤਿਆਰ ਹਾਂ। ਕੋਈ ਕਵੇ ਤਾਂ ਅਸੀਂ ਵੀ ਇੱਥੇ ਆ ਜਾ ਗੋਲਡੀ, ਵੀ ਮੈਂ ਤੇਰੇ ਤੋਂ ਹਿਸਾਬ ਕਿਤਾਬ ਲੈਣਾ, ਜਾਂ ਕੋਈ ਇੱਕ ਵੀਰ ਦੀ ਜਿਹੜਾ ਨਛੱਤਰ ਸਿੰਘ ਕਹਿੰਦੇ ਆ ਜੀ ਬਾਹਰੋਂ ਹਿਸਾਬ ਕਿਤਾਬ, ਭਾਅ ਜੀ ਜੇ ਤੂੰ ਬਾਹਰ ਆ ਤਾਂ ਇੱਥੇ ਤੇਰਾ ਕੋਈ ਰਿਸ਼ਤੇਦਾਰ ਤਾਂ ਹੈਗਾ, ਕੋਈ ਤੇਰਾ ਸੱਜਣ ਬੇਲੀ ਕੋਈ ਤਾਂ ਤੇਰਾ ਇੱਥੇ ਹੋਊਗਾ, ਉਹਨੂੰ ਭੇਜ ਦੇ, ਅਸੀਂ ਕੋਈ ਉਹਦੇ ਨਾਲ ਲੜਨਾ ਨਹੀਂ, ਉਹ ਵੀ ਸਾਡਾ ਵੀਰ ਆ, ਉਹਨੂੰ ਕਹਿ ਵੀ ਇੱਥੇ ਬੈਠ, ਮੈਨੂੰ ਦੱਸੇ ਮੇਰੇ ਕੋਲ ਰੁਪਈਆ ਰੁਪਈਆ ਲਿਖਿਆ ਪਿਆ 18 ਤੋਂ ਲੈ ਕੇ 20, 18 ਦੇ ਵਿੱਚ ਸੇਵਾ ਸਟਾਰਟ ਕੀਤੀ ਸੀ, 18 ਤੋਂ ਲੈ ਕੇ 20 ਤੱਕ ਦਾ ਰੁਪਈਏ ਰੁਪਈਏ ਦਾ ਹਿਸਾਬ ਕਿਤਾਬ, ਮੇਰੇ ਕੋਲ 2 ਫਾਈਲਾਂ ਲੱਗੀਆਂ ਨੇ, 2 ਮੇਰੇ ਕੋਲ ਡਾਇਰੀਆਂ ਵਾ ਜਿਹੜਾ ਉਹਨੂੰ ਹਿਸਾਬ ਦੇਣ ਦਾ ਜਿਹੜਾ ਜ਼ਿੰਮੇਵਾਰ ਆ ਮੈਂ ਉਹਨਾਂ ਨੂੰ, ਮੈਨੂੰ ਦੱਸੇ ਤਾਂ ਸਹੀ, ਕੋਈ ਐਵੇਂ ਹਵਾ ਦੇ ਵਿੱਚ ਹੀ ਸੰਗਤ ਬੋਲੀ ਜਾਂਦੀ ਆ ਇੱਦਾਂ ਉੱਦਾਂ, ਪਰ ਇੱਦਾਂ ਨਾ ਕਰੋ, ਇਹਦੇ ਵਿੱਚ ਨੁਕਸਾਨ ਮੇਰਾ ਕੁਛ ਨਹੀਂ ਹੋਣਾ, ਮੈਨੂੰ ਤਾਂ ਪਰਮਾਤਮਾ ਨੇ ਡਿਊਟੀ ਬਖਸ਼ੀ ਆ, ਰੋਟੀ ਬਖਸ਼ੀ ਆ, ਮੈਂ ਤਾਂ ਫਿਰ ਚੁੱਪ ਕਰਕੇ ਘਰੇ ਬਹਿ ਕੇ ਆਪਣੀ ਡਿਊਟੀ ਕਰੂੰਗਾ ਅਤੇ ਘਰੇ ਬਹਿ ਜਾਓ, ਮੈਨੂੰ ਕੀ ਲੋੜ ਪਈ ਆ ਕਿ ਮੈਂ ਆਪਣੇ ਘਰੋਂ 2-2, 3-3 ਸੌ ਕਿਲੋਮੀਟਰ ਦੂਰ ਆਵਾਂ, ਹੋਰਾਂ ਜ਼ਿਲ੍ਹਿਆਂ ਦੇ ਵਿੱਚ ਆਣ ਕੇ ਸੇਵਾ ਕਰਾਂ, ਮੈਨੂੰ ਆਰਾਮ ਨਹੀਂ ਪਛਦਾ, ਮੈਂ ਵੀ ਘਰੇ ਬਹਿ ਜੂੰਗਾ, ਪਰ ਨੁਕਸਾਨ ਕਿਹਦਾ ਹੋਣਾ, ਇੱਦਾਂ ਦੇ ਪਰਿਵਾਰਾਂ ਦਾ ਨੁਕਸਾਨ ਹੋਣਾ, ਮੈਨੂੰ ਮੇਰਾ ਕੁਛ ਨਹੀਂ ਜਾਣਾ, ਜੇ ਮੈਂ ਵੀ ਇੱਦਾਂ ਦਾ ਹੋਵਾਂ ਮੈਂ ਤਾਂ ਗੁੱਸੇ ਵਾਲਾ, ਅਤੇ ਮੈਂ ਕਹਾਂ ਕਿ ਨਹੀਂ ਯਾਰ ਮੈਂ ਵੀ ਘਰੇ ਬਹਿ ਕੇ, ਪਰ ਨਹੀਂ, ਮੇਰਾ ਵਾਹਿਗੁਰੂ ਜਾਣਦਾ ਮੈਨੂੰ ਇਹਨਾਂ ਦਾ ਦਰਦ ਦਿਖਦਾ, ਠੀਕ ਹੈ ਨਾ। ਬਾਕੀ ਗੱਲ ਸੋਚ 'ਤੇ ਆ ਜਾਂਦੀ ਹੈ ਜੀ, ਤੁਹਾਡੇ ਕਰਕੇ ਇਹ ਸੇਵਾ ਜਿਹੜੀ ਉਹ ਬੰਦ ਨਹੀਂ ਹੋਊਗੀ। ਮੈਂ ਇੱਕ ਇੱਥੇ ਬੇਨਤੀ ਕਰਨਾ ਚਾਹੂੰਗਾ ਕਿ ਜਿਹੜੇ ਨਿੰਦਰ ਨਾਲ ਕੋਈ ਵੀ ਭੰਡ ਕੇ ਅਸੀਂ ਅੱਗੇ ਨਿਕਲ ਜਾਵਾਂਗੇ ਉਹ ਤਾਂ ਤੁਸੀਂ ਭੁੱਲ ਜਾਓ, ਠੀਕ ਹੈ ਨਾ, ਇੱਦਾਂ ਤਾਂ ਨਹੀਂ ਹੁੰਦਾ। ਸੇਵਾ ਜਿਹੜੀ ਵਾਹਿਗੁਰੂ ਦੇ ਰਿਹਾ ਜੀ। ਮੈਂ ਹੁਣ ਤੁਹਾਨੂੰ ਬੇਨਤੀ ਕਰ ਦੇਣਾ ਚਾਹੁੰਦਾ ਕਿ ਮੈਂ ਇੱਕ ਵੀਰੇ ਕੋਲ ਬੇਨਤੀ ਕੀਤੀ ਸੀਗੀ ਕਿ ਸਾਡੇ ਬਠਿੰਡੇ ਦੇ ਵਿੱਚ 5 ਘਰ ਬਣਨ ਵਾਲੇ ਆ, ਉਹ ਭਾਅ ਜੀ ਨੇ ਜਿਹਦੇ ਸਾਨੂੰ 5 ਲੱਖ ਰੁਪਏ ਦੀ ਸੇਵਾ ਕੀ ਭੇਜ ਦਿੱਤੀ ਆ ਕਿ ਭਾਅ ਜੀ ਤੁਸੀਂ ਕੰਮ ਸਟਾਰਟ ਕਰੋ, ਇਹ ਲੋਕਾਂ ਦਾ ਤਾਂ ਕੰਮ ਬੋਲਣਾ ਹੁੰਦਾ, ਉਹਨਾਂ ਨੇ ਬੋਲੀ ਜਾਣਾ। ਸੋ ਇੱਦਾਂ ਦੇ ਜਿਹੜੇ ਸਪੋਰਟਰ ਆ ਸਾਨੂੰ ਪਿਆਰ ਕਰਨ ਵਾਲੇ ਆ, ਅਤੇ ਅਸੀਂ ਕੱਲ੍ਹ ਜਿਹੜਾ ਜਾ ਕੇ ਫਰੀ ਬਠਿੰਡੇ ਦੇ ਵਿੱਚ ਵੀ ਜਿਹੜਾ 5 ਘਰ ਬਣਾਉਣ ਜਾ ਰਹੇ ਹਾਂ। ਸੋ ਇੱਦਾਂ ਹੀ ਸਪੋਰਟ ਕਰਦੇ ਰਹੋ, ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ। ਕੀ ਨਹੀਂ ਹੈਗਾ? ਆਟਾ, ਦੁੱਧ, ਘਿਓ, ਘੂ, ਤੇਲ ਤੂੰ ਲੈਣੀ ਗਾ, ਬਸ ਖੰਡ ਵੀ ਆਣੀ ਗੀ, ਹੋਰ ਕੀ ਨਹੀਂ ਹੈਗਾ। ਬਾਪੂ ਜੀ ਇਹ ਨਾ 10,000 ਰੁਪਈਆ ਵਾ, ਠੀਕ ਆ ਜੀ, ਇਹ ਰੱਖ ਲਓ, ਨਾਲੇ ਤਾਂ ਤੁਸੀਂ ਆਪਣੀ ਜਿਹੜੇ ਮਾਤਾ ਜੀ ਉਹਨਾਂ ਦੇ ਭੋਗ ਦੇ ਉੱਤੇ ਜਿਹੜਾ ਖਰਚਾ ਹੋਊਗਾ ਉਹ ਕਰ ਲਿਓ, ਬਾਕੀ ਜਿਹੜਾ ਆਟਾ ਵਗੈਰਾ ਜਿਹੜਾ ਕੁਛ ਲਿਆਉਣ ਵਾਲਾ ਸਮਾਨ ਉਹ ਲਿਆਓ, ਠੀਕ ਹੈ, ਰੱਖ ਲਈ। ਹਾਂ, ਆਪਣੇ ਜਿਹੜੇ ਵੀ ਕਿਰਿਆ ਕਰਮ ਲਈ ਜੋ ਵੀ ਤੁਹਾਡਾ ਸਮਾਨ ਉਹ ਆਪਣਾ ਲਿਆ, ਉਹ ਕੱਲ ਨੂੰ ਫੁੱਲ ਚੁਗਣੇ ਆ, ਪਰਸੋਂ ਫੁੱਲ ਚੁਗਣੇ, ਚਲੋ ਜੋ ਵੀ ਆ ਤੁਸੀਂ ਆਪਣਾ, ਜੇ ਕੋਈ ਘਾਟ ਬਾਤ ਹੋਈ ਤਾਂ ਮੈਨੂੰ ਫੋਨ ਕਰ ਦਿਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੇ ਭੈਣ ਭਰਾ ਹੈਲਪ, ਠੀਕ ਹੈ ਬਾਪੂ, ਖੁਸ਼ ਰਹਿ, ਕਿਤੇ ਬਹੁਤ ਮਿਹਰ, ਠੀਕ ਆ, ਚੰਗਾ ਬਹੁਤ, ਹੁਣ ਤੂੰ ਘਰੇ। ਲੇਟੈਸਟ ਨਿਊਜ਼ ਅਪਡੇਟਸ ਲਈ ਪੰਜਾਬ ਟਾਈਮਸ ਦੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕਣ।